ਅੱਜ ਅਸੀਂ ਸਾਰੇ ਇਸ ਲਈ ਇਕੱਠੇ ਹੋਏ ਹੈਗੇ ਹਾਂ ਕਿ ਪਿੱਛੇ ਜੇ ਜਿਹੜੀ ਹੈਗੀ ਆ ਲਗਾਤਾਰ ਜਿਹੜੀ ਡਰਾਈਵ ਚੱਲਦੀ ਪਈ ਆ ਮਾੜੇ ਜਿਹੜੇ ਕੁਛ ਐਂਟੀ ਸੋਸ਼ਲ ਐਲੀਮੈਂਟਸ ਹੈਗੇ ਆ ਜਿਹੜੇ ਐਂਟੀ ਨੈਸ਼ਨਲ ਜਿਹੜੀ ਗਤੀਵਿਧੀਆਂ ਕਰ ਰਹੇ ਹੈਗੇ ਆ ਸਟੇਟ ਦੇ ਵਿੱਚ ਤਾਂ ਕੰਟਰੀ ਦੇ ਵਿੱਚ ਉਸ ਸੰਬੰਧ 'ਚ ਜਿਹੜੀ ਹੈਗੀ ਫਾਜ਼ਿਲਕਾ ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਿਲ ਹੋਈ ਹੈ ਕਿਸ ਬਾਤ ਰੱਖੀ ਗਈ ਸੋ ਅੱਜ ਅਸੀਂ ਸਾਰੇ ਇਸ ਲਈ ਇਕੱਠੇ ਹੋਏ ਹੈਗੇ ਹਾਂ ਕਿ ਪਿੱਛੇ ਜੇ ਜਿਹੜੀ ਹੈਗੀ ਆ ਲਗਾਤਾਰ ਜਿਹੜੀ ਡਰਾਈਵ ਚੱਲਦੀ ਪਈ ਆ ਮਾੜੇ ਜਿਹੜੇ ਕੁਛ ਐਂਟੀ ਸੋਸ਼ਲ ਐਲੀਮੈਂਟਸ ਹੈਗੇ ਆ ਜਿਹੜੇ ਐਂਟੀ ਨੈਸ਼ਨਲ ਜਿਹੜੀਆਂ ਗਤੀਵਿਧੀਆਂ ਕਰ ਰਹੇ ਹੈਗੇ ਆ ਸਟੇਟ ਦੇ ਵਿੱਚ ਤਾਂ ਕੰਟਰੀ ਦੇ ਵਿੱਚ ਉਸ ਸੰਬੰਧ 'ਚ ਜਿਹੜੀ ਹੈਗੀ ਫਾਜ਼ਿਲਕਾ ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਿਲ ਹੋਈ ਹੈ ਔਰ ਇਹਦੇ ਵਿੱਚ ਮਾਨਯੋਗ ਡੀ ਜੀ ਪੀ ਸਾਹਿਬ ਦੀਆਂ ਦਿਸ਼ਾ ਨਿਰਦੇਸ਼ 'ਤੇ ਜਿਹੜਾ ਹੈਗਾ ਇਹ ਜਿਹੜੀ ਡਰਾਈਵ ਚੱਲ ਰਹੀ ਆ ਆਪਣੀ ਉਹਦੇ ਵਿੱਚ ਅਸੀਂ ਪਿੱਛੇ ਜਿਹੜਾ ਹੈਗਾ ਇੱਕ ਸਾਡੀ ਇੱਕ ਸੀਲਿੰਗ ਜਿਹੜਾ ਹੈਗਾ ਸਟੇਟ ਦੀ ਸੀਲਿੰਗ ਜਿਹੜੇ ਬਾਰਡਰਸ ਹੈਗੇ ਆ ਸਟੇਟ ਦੇ ਉਹ ਇੱਕ ਸਾਡਾ ਚੱਲਿਆ ਸੀਗਾ ਉਹਦੇ ਵਿੱਚ ਅਸੀਂ ਸਾਰੇ ਸਟੇਟ ਦੇ ਵਿੱਚ ਸੀਲ ਓਪਰੇਸ਼ਨ ਚਲਾਇਆ ਸੀਗਾ ਉਹ ਜਿਹੜਾ ਹੈਗਾ ਅਸੀਂ 10-9 ਨੂੰ ਇਹ ਆਪਰੇਸ਼ਨ ਕੀਤਾ ਸੀਗਾ ਉਹਦੇ ਵਿੱਚ ਵੱਖਰੇ ਵੱਖਰੇ ਸਟੇਟ ਦੇ ਵਿੱਚ ਜਿਹੜੇ ਹੈਗੇ ਨਾਕਾਬੰਦੀ ਕੀਤੀ ਗਈ ਸੀ ਸੋ ਸਾਡੇ ਵੀ ਸਟੇਟ ਦੇ ਨਾਲ ਜਿਹੜਾ ਰਾਜਸਥਾਨ ਬਾਰਡਰਿੰਗ ਜਿਹੜਾ ਹੈਗਾ ਏਰੀਆ ਲੱਗਦਾ ਹੈਗਾ ਸਾਡਾ ਐਸ ਐਚ ਓ ਕੁਹੀਆਂ ਸਰਵਰ ਦਾ ਨਾਕਾ ਸੀਗਾ ਤਾਂ ਉਹਦੇ ਵਿੱਚ ਅਸੀਂ 2 ਲੋਕਾਂ ਨੂੰ ਗ੍ਰਿਫਤਾਰ ਕੀਤਾ ਸੀਗਾ ਜਿਹੜੇ ਕਿ ਰਾਜਸਥਾਨ ਸਾਈਡ ਤੋਂ ਆ ਰਹੇ ਸੀਗੇ ਉਹ ਜਿਹੜੇ ਹੈਗੇ ਆ 2 ਜਿਹੜੇ ਅਰੈਸਟ ਕੀਤੇ ਸੀਗੇ ਉਹ ਸ਼ਰਨਜੀਤ ਅਤੇ ਇੱਕ ਵਿਲੀਅਮ ਮਸੀਹ ਸੀਗਾ ਉਹ ਦੋਨੋਂ ਹੀ ਜਿਹੜੇ ਹੈਗੇ ਗੁਰਦਾਸਪੁਰ ਦੇ ਸੀਗੇ ਤਾਂ ਉਹਨਾਂ ਨੂੰ ਅਸੀਂ ਅਰੈਸਟ ਕਰਕੇ ਉਹਨਾਂ ਦੇ ਕੋਲ 2 ਵੈਪਨ ਅਸੀਂ ਜਿਹੜੇ ਹੈਗੇ ਆ ਉਹਨਾਂ ਨੂੰ ਕੋਲ ਰਿਕਵਰ ਕੀਤੇ ਸੀਗੇ ਨਾਲ ਉਹਨਾਂ ਕੋਲ 20 ਕਾਰਟਰੀਜ ਸੀਗੇ ਮੈਗਜ਼ੀਨ ਸੀਗੇ ਸੋ ਉਹਨਾਂ ਦੀ ਅਰੈਸਟ ਕਰਨ ਤੋਂ ਬਾਅਦ ਅਸੀਂ ਇੱਕ ਨਾਮ ਫਿਗਰ ਹੋਇਆ ਸੀ ਸਾਡੀ ਇਨਵੈਸਟੀਗੇਸ਼ਨ ਦੇ ਵਿੱਚ ਸਹਿਜਪ੍ਰੀਤ ਦਾ ਸਹਿਜਪ੍ਰੀਤ ਜਿਹੜਾ ਕੋਠੇ ਵਿਲੇਜ ਦਾ ਹੈਗਾ ਡੇਰਾ ਬਾਬਾ ਨਾਨਕ ਸਾਈਡ ਦਾ ਤਾਂ ਉਹਨੂੰ ਅਸੀਂ ਜਿਹੜਾ ਹੈਗਾ ਆਪਣੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜਾ ਹੈਗਾ ਅਸੀਂ ਨਾਮਜ਼ਦ ਕੀਤਾ ਸੀਗਾ ਤਾਂ ਉਹਦੀ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਉਹਦੀ ਐਲ ਓ ਸੀ ਵੀ ਖਿਲਾਈ ਸੀ ਤਾਂ ਉਹ ਸਾਨੂੰ ਜਿਹੜਾ ਹੈਗਾ ਕੁਛ ਦੇਰ ਬਾਅਦ ਉਹ ਬਾਹਰ ਭੱਜਣ ਦੀ ਫਿਰਾਕ 'ਚ ਸੀਗਾ ਤੋ ਬਾਰਡਰ ਆਪਣੇ ਏਅਰਪੋਰਟ 'ਤੇ ਦਿੱਲੀ ਏਅਰਪੋਰਟ 'ਤੇ ਫੜ ਹੋ ਗਿਆ ਸੀ ਸੋ ਉੱਥੋਂ ਅਸੀਂ ਉਹਨੂੰ ਜਿਹੜਾ ਹੈਗਾ ਜਦੋਂ ਉਹਨੂੰ ਫੜ ਹੋ ਗਿਆ ਸਾਨੂੰ ਇੰਟੀਮੇਸ਼ਨ ਆ ਗਈ ਉਹਨੂੰ ਅਰੈਸਟ ਕਰਕੇ ਲਿਆਂਦਾ ਸੋ ਜਦੋਂ ਇਹਦੀ ਇੰਟਰੋਗੇਸ਼ਨ ਕੀਤੀ ਤਾਂ ਪੁੱਛਗਿੱਛ ਹੋਈ ਤੋ ਇੱਕ ਇੱਕ ਟੈਰੋਰਿਸਟ ਮਡਿਊਲ ਦਾ ਜਿਹੜਾ ਹੈਗਾ ਇਹ ਪਰਦਾ ਫਾਸ਼ ਹੋਇਆ ਹੈਗਾ ਜਿਹੜਾ ਕਿ ਆਈ ਐੱਸ ਆਈ ਬੈਗਡ ਟੈਰੋਰਿਸਟ ਮਡਿਊਲ ਹੈ ਜਿਹੜਾ ਹੈਗਾ ਬਾਬਰ ਖਾਲਸਾ ਇੰਟਰਨੈਸ਼ਨਲ ਹੈਗੀ ਆ ਜਿਹਦਾ ਹਰਵਿੰਦਰ ਰਿੰਦਾ ਜਿਹੜਾ ਹੈਗਾ ਜਿਹਦਾ ਮੁਖੀ ਹੈਗਾ ਔਰ ਇਹ ਬੈਂਡ ਹੈਗੀ ਆ ਟੈਰਰਿਸਟ ਆਊਟਫਿਟ ਇਹਦੇ ਵਿੱਚ ਕੀ ਹੋਇਆ ਇਹ ਬੰਦਾ ਡਾਇਰੈਕਟਲੀ ਇਹਨਾਂ ਦੇ ਨਾਲ ਜੁੜਿਆ ਸੀਗਾ ਨਿਸ਼ਾਨ ਜਿਹੜਾ ਫੋਰਨ ਦੇ ਵਿੱਚ ਰਹਿ ਰਿਹਾ ਇਸ ਵੇਲੇ ਯੂਕੇ ਦੇ ਵਿੱਚ ਉਹਦੇ ਨਾਲ ਜਿਹੜਾ ਹਰਪ੍ਰੀਤ ਹੈਗਾ ਪਾਸੀਆਂ ਉਹ ਵੀ ਫੋਰਨ ਦੇ ਵਿੱਚ ਬੈਠਾ ਇਹਨਾਂ ਦੇ ਨਾਲ ਡਾਇਰੈਕਟਲੀ ਇਹ ਲੜਕਾ ਸੀਗਾ ਜੁੜਿਆ ਹੋਇਆ ਨਿਸ਼ਾਨ ਨਾਲ ਸਕੂਲ 'ਚ ਪੜ੍ਹਦਾ ਰਿਹਾ ਸੋ ਜਦੋਂ ਇਹਦੀ ਪੁੱਛਗਿੱਛ ਕੀਤੀ ਤਾਂ ਸਾਰਾ ਜਿਹੜਾ ਹੈਗਾ ਮਡਿਊਲ ਦਾ ਪਰਦਾ ਫਾਸ਼ ਹੋਇਆ ਸੋ ਇਹਦੇ ਇੱਥੋਂ ਸਾਨੂੰ ਸਾਰਾ ਜਿਹੜਾ ਹੈਗਾ ਅਰੈਸਟ ਤੋਂ ਬਾਅਦ ਸਾਨੂੰ ਫਰਦਰ ਅਸੀਂ ਜਿਹੜੇ ਹੈਗੇ ਆ ਇਹ ਤੋਂ ਪਹਿਲਾਂ 2 ਵੈਪਨ ਰਿਕਵਰ ਕੀਤੇ ਜਿਹੜੇ ਕਿ ਹੈਗੇ ਆ ਇੱਕ ਸਟਾਰ ਦਾ ਤਾਂ 2 9mm ਦੇ ਸੋ ਉਹ ਦੋਨੋਂ ਹੀ ਕ੍ਰੋਸ ਬਾਰਡਰ ਆਏ ਸੀਗੇ ਔਰ ਇਸਦੀ ਪੁੱਛਗਿੱਛ 'ਚ ਉਹ ਸਾਰੇ ਵੈਪਨ ਅਸੀਂ ਰਿਕਵਰ ਕਰਕੇ ਉਸ ਤੋਂ ਬਾਅਦ ਫਿਰ ਫਰਦਰ ਇੰਟਰੋਗੇਸ਼ਨ 'ਚ ਕੁਛ ਨਾਮ ਫਿਗਰ ਹੋਏ ਇੱਕ ਅਮਰਜੀਤ ਦਾ ਨਾਮ ਫਿਗਰ ਹੋਇਆ ਉਹਨੂੰ ਅਸੀਂ ਅਰੈਸਟ ਕੀਤਾ ਔਰ ਹੁਣ ਅਸੀਂ ਇਹ ਤੋਂ ਇੱਕ ਹੋਰ ਵੈਪਨ ਰਿਕਵਰ ਕੀਤਾ ਉਹ ਵੀ ਇਸੇ ਹੀ ਮਡਿਊਲ ਦਾ ਹਿੱਸਾ ਸੀਗਾ ਫਰਦਰ ਇੰਟਰੋਗੇਸ਼ਨ 'ਚ ਉਹ ਇੱਕ 9mm ਦਾ ਇੱਕ ਹੋਰ ਅਸੀਂ ਚੈੱਕ ਕਰ ਲਿਆ ਹੈਗਾ ਸੋ ਟੋਟਲ ਹੁਣ ਤੱਕ ਅਸੀਂ 5 ਵੈਪਨ ਔਰ ਜਿਹੜੇ ਹੈਗੇ 23 ਲਾਈਵ ਕਾਰਟਰੀਜਸ ਔਰ ਮੈਗਜ਼ੀਨਸ ਜਿਹੜੇ ਹੈਗੇ ਰਿਕਵਰ ਕੀਤੇ ਆ ਇਹ ਸਾਰੇ ਦਾ ਸਾਰਾ ਜਿਹੜਾ ਹੈਗਾ ਆ ਇਹ ਜਿਹੜਾ ਮਡਿਊਲ ਹੈਗਾ ਇਹਦੇ ਵਿੱਚ ਜਿਹੜੇ ਹੈਗੇ ਹੋਰ ਬੰਦੇ ਵੀ ਜਿਹੜੇ ਹੈਗੇ ਨਾਲ ਜਿਹੜੇ ਲਿੰਕਡ ਹੈਗੇ ਆ ਉਹ ਅਸੀਂ ਆਪਣੀ ਇਨਵੈਸਟੀਗੇਸ਼ਨ 'ਚ ਨਾਮਜ਼ਦ ਕਰ ਲਏ ਆ ਜਿਹਦੇ ਲਈ ਪੁਲਿਸ ਫਰਦਰ ਅੱਗੇ ਇਨਵੈਸਟੀਗੇਟ ਕਰਦੀ ਪਈ ਆ ਸੋ ਇਹ ਜਿਹੜਾ ਮਡਿਊਲ ਆ ਕ੍ਰੋਸ ਬਾਰਡਰ ਆਇਆ ਸੀਗਾ ਜੀ ਬਾਰਡਰ ਤੋਂ ਵਾਇਆ ਡਰੋਨ ਇਹ ਜਿਹੜਾ ਹੈਗਾ ਵੈਪਨ ਭੇਜੇ ਜਾ ਰਹੇ ਸੀ ਔਰ ਨਾਲ ਜਿਹੜੀ ਹੈਗੀ ਆ ਫੇਕ ਕਰੰਸੀ ਫੇਕ ਇੰਡੀਅਨ ਕਰੰਸੀ ਵੀ ਇਹਦੇ ਨਾਲ ਭੇਜੀ ਜਾ ਰਹੀ ਸੀ ਜੋ ਇਹਦੀ ਇੰਟਰੋਗੇਸ਼ਨ 'ਚ ਆਇਆ ਜਿਹਦੀ ਫਰਦਰ ਇਨਵੈਸਟੀਗੇਸ਼ਨ ਚੱਲਦੀ ਪਈ ਹੈ ਸਰ ਕੁੱਲ ਕਿੰਨੇ ਵਿਅਕਤੀ ਜਿਹੜੇ ਹਾਂਜੀ ਮੈਂ ਤੁਹਾਨੂੰ ਦੱਸ ਰਿਹਾ ਜੀ ਉਹਦੇ ਵਿੱਚ ਕੀ ਹੈਗਾ ਕਿ ਇਹ ਜਿਹੜਾ ਇਹਦੇ ਗਾਹ ਜਿਹੜਾ ਅਮਰਜੀਤ ਅਸੀਂ ਜਿਹੜਾ ਅਸੀਂ ਪ੍ਰੋਡਕਸ਼ਨ ਪੁਆਇੰਟ 'ਤੇ ਲਿਆ ਕੇ ਜਿਹੜਾ ਅਸੀਂ ਫਰਦਰ ਉਹਨੂੰ ਅਰੈਸਟ ਕੀਤਾ ਉਹ ਅਮਰਜੀਤ ਤਾਂ ਉਹਦੇ ਨਾਲ ਜਿਹੜਾ ਹੈਗਾ ਸ਼ਰਨਜੀਤ ਇਹ ਦੋਨੋਂ ਜਣੇ ਜਿਹੜਾ ਕ੍ਰੋਸ ਬਾਰਡਰ ਕੰਸਾਈਨਮੈਂਟ ਜਿਹੜੀ ਆਉਂਦੀ ਸੀ
ਉਹਨਾਂ ਨੂੰ ਜਿਹੜੇ ਇਹ ਜਾ ਕੇ ਉੱਥੋਂ ਬਾਰਡਰ ਤੋਂ ਇਹਨਾਂ ਨੂੰ ਜਿੱਦਾਂ ਡਰੋਨ ਦੀ ਲੋਕੇਸ਼ਨ ਦਾ ਉਹਨਾਂ ਦਾ ਰਾਫਤਾ ਹੁੰਦਾ ਸੀ ਪਿੱਛੇ ਨਿਸ਼ਾਨ ਦਾ, ਤਾਂ ਉਹਨਾਂ ਦੇ ਜਿਹੜੇ ਪਿੱਛੇ ਪੈਰੋਕਾਰ ਬੈਠੇ ਹੈਗੇ ਆ ਕ੍ਰੋਸ ਬਾਰਡਰ, ਉਹਨੂੰ ਇਹ ਇਨਫੋਰਮੇਸ਼ਨ ਪਾਸ ਆਨ ਕਰਦੇ ਸੀ, ਇਹ ਜਾ ਕੇ ਉੱਥੋਂ ਆਪਣੀ ਕੰਸਾਈਨਮੈਂਟ ਚੱਕਦੇ ਸੀਗੇ। ਸੋ ਇਹਦੇ ਵਿੱਚ ਇਹਨਾਂ ਬੰਦਿਆਂ ਨੇ ਇਹ ਕੰਸਾਈਨਮੈਂਟਾਂ ਚੱਕੀਆਂ, ਔਰ ਜਿਹੜਾ ਹੈਗਾ ਫਰਦਰ ਇਹਨਾਂ ਦੀ ਪਲੈਨਿੰਗ ਸੀਗੀ ਪੰਜਾਬ ਦੇ ਵਿੱਚ ਜਿਹੜੇ ਥ੍ਰੈਟਨਡ ਪਰਸਨ ਹੈਗੇ ਆ, ਜਿਹਨਾਂ ਦੇ ਅਸੀਂ ਨਾਮ ਹਾਲੇ ਤੁਹਾਨੂੰ ਡਿਸਕਲੋਜ਼ ਨਹੀਂ ਕਰ ਸਕਦੇ, ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਤਾਂ ਅਸੀਂ ਇਸ ਵੇਲੇ ਠੀਕ ਨਹੀਂ ਹੋਊਗਾ, ਤਾਂ ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਬੰਦਿਆਂ ਨੂੰ ਜਿਹੜਾ ਹੈਗਾ ਮਾਰਨ ਲਈ, ਔਰ ਜਿਹੜਾ ਐਕਸਟ੍ਰੋਸ਼ਨ ਜਿਹੜੀ ਹੈਗੀ ਆ ਜਿਹੜੀਆਂ ਹਾਸਲ ਕਰਨ ਲਈ, ਉਹ ਇਹਨਾਂ ਦਾ ਜਿਹੜਾ ਹੈਗਾ ਮੁੱਖ ਮੰਤਵ ਸੀਗਾ। ਜੋ ਅੱਜ ਇਹ ਕਾਫੀ ਸਫਲਤਾ ਮਿਲੀ ਹੈਗੀ ਜੀ ਆਪਣੇ ਸਾਡੇ DSP ਅਬੋਹਰ, ਸਾਡੇ SP ਡੀ ਔਰ ਸਾਡੇ SHO ਖੋਈਆਂ ਸਰਵਰ ਇੰਚਾਰਜ CIA ਸਾਰੇ ਹੀ ਜਿਹੜੀ ਹੈਗੀ ਆ ਫੋਰਸ ਨੇ ਬੜੀ ਮਿਹਨਤ ਦਾ ਕੰਮ ਕੀਤਾ, ਔਰ ਇਹ ਜਿਹੜਾ ਹੈਗਾ ਅੱਗੇ ਫਰਦਰ ਇਹਦੇ ਵਿੱਚ ਅਸੀਂ ਜਿਹੜੀ ਇਨਵੈਸਟੀਗੇਸ਼ਨ ਚੱਲਦੀ ਪਈ ਆ, ਤਾਂ ਅੱਗੇ ਹੋਰ ਵੀ ਆਉਣ ਵਾਲੇ ਸਮੇਂ ਦੇ ਵਿੱਚ ਫਰਦਰ ਅਰੈਸਟ ਹੋਣਗੀਆਂ। ਇਹ ਪੂਰੇ ਦਾ ਪੂਰਾ ਜਿਹੜਾ ਹੈਗਾ ਜਿਹੜਾ ਮੋਡਿਊਲ ਨੂੰ ਅਸੀਂ ਅਰੈਸਟ ਕਰਾਂਗੇ। ਵੈਪਨ ਅੱਗੇ ਕਿੱਥੇ ਜਾਣੇ ਸੀ ਔਰ ਇਸ ਦਾ ਇਸਤੇਮਾਲ ਕਿੰਨੇ ਕਿੰਨੇ ਵਾਸਤੇ ਕੀਤਾ ਜਾਣਾ ਸੀ? ਇਹ ਵੈਪਨਸ ਜਿਹਦਾ ਮੈਂ ਤੁਹਾਨੂੰ ਦੱਸਿਆ ਹੈਗਾ ਜੀ, ਇਹ ਵੈਪਨ ਇਹਨਾਂ ਨੇ ਐਕਸਟ੍ਰੋਸ਼ਨ ਲਈ, ਔਰ ਜਿਹੜੇ ਥ੍ਰੈਟਨਡ ਪਰਸਨਸ ਆ ਸਾਡੇ ਪੰਜਾਬ ਦੇ ਜਿਹੜੇ ਕੁਛ ਨਾਮੀ ਜਿਹੜੇ ਲੋਕ ਹੈਗੇ ਆ ਜਿਹੜੇ ਥ੍ਰੈਟਨਡ ਆ, ਜਿਹੜੇ ਕਿ ਹਾਲੇ ਇਸ ਵੇਲੇ ਅਲਾਓ ਨਹੀਂ ਕਰਦੀ ਸਾਡੀ ਇਨਵੈਸਟੀਗੇਸ਼ਨ ਕਿ ਅਸੀਂ ਉਹਨੂੰ ਡਿਸਕਲੋਜ਼ ਕਰੀਏ। ਇਹਨਾਂ ਦਾ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਸੀ? ਇਹਨਾਂ ਬੰਦਿਆਂ ਦਾ ਪਿਛੋਕੜ ਜਿਹੜਾ ਹੈਗਾ ਅਸੀਂ ਸਾਰਾ ਚੈੱਕ ਕਰਾਂਗੇ। ਜਿਹੜਾ ਸਹਿਜਪ੍ਰੀਤ ਫੜਿਆ ਉੱਤੇ ਮੁਕੱਦਮਾ ਨਹੀਂ ਹੈ। ਸਹਿਜਪ੍ਰੀਤ ਵਾਜ ਅ ਕਲੋਜ਼ ਐਸੋਸੀਏਟ ਆਫ ਨਿਸ਼ਾਨ। ਨਿਸ਼ਾਨ ਜਿਹੜਾ UK 'ਚ ਬੈਠਾ ਆ ਉਹਦੇ ਨਾਲ ਸਕੂਲ 'ਚ ਪੜ੍ਹਦਾ ਰਿਹਾ ਹੈਗਾ, ਔਰ ਉਹਦੇ ਨਾਲ 1-to-1 ਫੋਨ ਦੇ ਉੱਤੇ ਇੰਟਰ ਸੀਗਾ, ਔਰ ਉਹਦੇ ਥਰੂ ਹੀ ਸਾਰਾ ਅੱਗੇ ਨੈਟਵਰਕ ਜਿਹੜਾ ਹੈਗਾ ਅੱਗੇ ਜਿਹੜਾ ਚਲਾ ਰਹੇ ਸੀਗੇ, ਅਮਰਜੀਤ ਹੋ ਗਿਆ ਅੱਗੇ ਸਾਰਾ। ਜਿਹੜੇ ਵੈਪਨ ਫੜੇ ਇਹਨਾਂ ਦਾ ਕੋਈ ਮਾਰਕਾ ਵੀ ਹੈ ਵੈਪਨ? ਹਾਂਜੀ, ਇਹ ਚਾਈਨੀਜ਼ ਮੇਡ ਆ ਜੀ, ਜਿਹੜਾ ਉਹ ਸਟਾਰ ਦਾ ਆ, ਤਾਂ 2 ਹੈਗੇ ਆ 9mm ਦੇ ਜ਼ਗਾਨਾ। ਇਹ ਸਰ ਪਾਕਿਸਤਾਨ ਤੋਂ ਲੈਂਦੇ ਗਏ ਵੈਪਨ? ਹਾਂਜੀ ਬਿਲਕੁਲ, ਪਾਕਿਸਤਾਨ ਤੋਂ ਜਿਹੜੇ ਹੈਗੇ ਆ ਇਹ ਉਹ ਡਰੋਨ ਰਾਹੀਂ ਜਿਹੜੇ ਆਏ ਹੈਗੇ ਆ, ਔਰ ਉੱਥੇ ਡਰੋਪਿੰਗ ਹੋ ਕੇ ਤਾਂ ਉਹ ਬਕਾਇਦਾ ਇਹਨਾਂ ਦਾ ਜਿਹੜੀ ਲੋਕੇਸ਼ਨ ਜਿਹੜੀ ਮਿੱਥੀ ਹੋਈ ਲੋਕੇਸ਼ਨ ਦੇ ਉੱਤੇ ਜਿੱਦਾਂ